1-2 ਸਾਲ ਚ ਮੁੰਡੇ ਨੇ ਫੱਟੇ ਚੱਕ ਤੇ ਮਿਹਨਤਾਂ ਨਾ ਦਿਨ ਮੋੜਿਆ ਉਹ ਜਾ ਕੇ ਕਿਸੇ ਦੇ ਰਿਕਾਂ ਨੇ ਪੈਰ ਫੜੇ ਨਹੀਂ ਜੋ ਮਾੜੇ ਟਾਈਮ ਗਏ ਛੱਡ ਕੇ ਬਿਨਾਂ ਉਹਨਾਂ ਦੇ ਯਾਰਾਂ ਦੇ ਗੱਡੇ ਖੜੇ ਨਹੀਂ ਜੋ ਮਾੜੇ ਟਾਈਮ ਗਏ ਛੱਡ ਕੇ ਬਿਨਾਂ ਉਹਨਾਂ ਦੇ ਯਾਰਾਂ ਦੇ ਗੱਡੇ ਖੜੇ ਨਹੀਂ